साहिब जियो। धन जियो तेह को जग मैं, मुख ते हार चित मैं जुद बिचारै। देह अनित नानित रहै, जास ज्ञाने की बढ़नी मनोह हाथ ले, कातरता कुतवार बहारे। सूरा सो पहचानी है, जो लरे दीन के हेत। पुरजा पुरजा कट मरे, कबहू न छाड़े खेत। परम सन्मानियो गुरु रूप खालसा साध संगत जीओ, सनेमर फतेह प्रवान करो जी। वाहिगुरु जी का खालसा, वाहे गुरु जी की फतेह। आप सरबत संगत बड़े प्रेम दे नाल, धन धन बाबा दीप सिंह जी दमदमे टकसाल दे पहले मुखी अमर शहीद, अनोखे अमर शहीद, जिन्हां दे पवित्र स्थान गुरद्वारा शहीद गंज शहीदां साहिब विखे, दीन दुनिया के मालक नौवें सतगुरु वैराग दे पुंज हिंद की इज्जत रखण वाले, पर्दा ढकण वाले, हिंद की चादर श्री गुरु तेग बहादुर साहिब महाराज, तिना दा पावन पवित्र प्रकाश पुरब शताब्दी 400 साल। आप संगतां बड़े प्रेम दे नाल, उत्साह दे नाल आउण वाले समय दे विच मनाउण जा रहे हो, जिथे सतगुरु जी दी पवित्र शताब्दी दे विच हिस्सा पाउण वास्ते श्रोमणी गुरद्वारा प्रबंधक कमेटी बड़ा वड्डा उपराला कर रही है। उत्थे पंथ दी महान जथेबंदी, विद्वाना दी जथेबंदी, शहीदां दी जथेबंदी दमदमी टकसाल वालों दमदमी टकसाल दे अति सत्कारयोग मुखी श्रीमान संत ज्ञानी हरनाम सिंह जी खालसा पिंडरां वाले, तिना महापुरशां ने संगत दे सहयोग सदका ए उपराला कीता है कि धन गुरु तेग बहादुर साहिब जी का 400 साल शुद्ध गुरबाणी दे करन मेहर करन गुरबाणी पढ़नी वड्डे भागां दी निशानी है, पर शुद्ध गुरबाणी पढ़नी विचारनी ये बहुते वड्डे भाग होण तां गुरबाणी सेवा सिमरन दी दात सतगुरु जी दे घरों दरों प्राप्त हुंदी है।
होर भी वड्डे भाग ने कि गुरबाणी उस स्थान ते पढ़ी जानी जिहड़ा स्थान पहला ही बड़िया बरकतों वाला है, बख्शिशां वाला है। धन बाबा दीप सिंह जी दे चरणा दे विच सो साध संगत जीओ आओ इस उपराले का लाभ प्राप्त करिए, गुरबाणी का शुद्ध पाठ बोध प्राप्त करिए, जिस विच दमदमे टकसाल के महान विद्वान ज्ञानी पलविंदर पाल सिंह जी बुटर गुरबाणी पाठ बोध की सेवा निभा रहे ने। तिना दे नाल सत्कारे योग श्रीमान संत बाबा सुरजीत सिंह जी महरों वाले जिन्हां ने दसम दी पवित्र बाणी दा बहुत वड्डा प्रचार प्रसार सिख पंथ अंदर कीता है। नाल नाल जथेदार भाई साहब भाई त्रिलोचन सिंह जी गुरद्वारा वरगता शाखा दमदमी टकसाल हुशियारपुर, नाल नाल अति सत्कार योग ज्ञानी रणजीत सिंह जी जज और पाठी सिंह जिहड़े शुद्ध पाठ की सेवा करते ने। साध संगत जीओ सतगुरु कृपा करन मेहर करन गुरबाणी साढ़े जीवन का आधार बने आसरा बने। किसी महान विद्वान दे बोल ने कौल ने कि सिख कौन है, जिवें पानी तो बिना मच्छी नहीं बजती, इस तरह बाणी तो बिना जदों सिख ना बजे तां समझना चाहिदा है कि इहनू सिखी दी दात प्राप्त हुई है। नाले विद्वान बड़ा सोहना जिक्र करते ने कि परमात्मा दुख नहीं कटदा। तुसी हैरान होवोगे सुन के भी परमात्मा दुख नहीं कटदा। विद्वान कहिंदे ने भी परमात्मा दुख नहीं कटदा, सगो परमात्मा दे कर्मा दा फल दिंदा है जिहड़े असी कीते। तां फिर दुख कौन कटदा है? तां विद्वान जवाब दिंदे परमात्मा दा सिमरन कटदा है। परमात्मा दे हर शरीर च ही बैठा है, फिर भी शरीर दुखी क्यों? बाणी कहिंदी है ना, सब मह जोत जोत है सोए, इस दा चानण सब मह चानण होए। हर शरीर दे विच जोत जिहड़ी है बैठी हुई है प्रकाश करन वाली, हर शरीर च परमात्मा बैठा। तू हिरदे गुप्त वसै दिन राती, तेरा भाव ना बुझे गवारी है। तां फिर शरीर दुखी क्यों, सुखी क्यों, खुशी क्यों, गमी क्यों, चिंता क्यों, बीमारी क्यों? जदों दुख भंजन परमात्मा साढ़े शरीर च बैठा है। कई नास्तक बंदे सवाल भी कर देंदे आ जी, रब ते हर शरीर च बैठा बाणी पढ़ने की लोड़ है, सिमरन करन दी की लोड़ है? गुरबाणी भी कहिंदी आ भी हर शरीर च ही परमात्मा बैठा है। तां जिहड़ा ये जरूरी नहीं कि परमात्मा शरीर च बैठा है, जरूरी की आ कि परमात्मा दा सिमरन। हुण आप जी सुखमणी साहब पढ़न लगे आ ना, इत्थे की आऊगा? प्रभ कै सिमरन रिद्ध सिद्ध नौ निध, इत्थे सिमरन शब्द आऊगा, कल्ला प्रभ नहीं आऊगा। प्रभ कै सिमरन ज्ञान ध्यान तत बुद्ध। तां परमात्मा नालों परमात्मा दा सिमरन जरूरी है, बाणी दा अभ्यास जरूरी है। जिन्ना चिर बाणी दा अभ्यास सिमरन ना होवे
ਉਹਨਾਂ ਚਿਰ ਦੁੱਖ ਸੁੱਖ ਜਿਹੜਾ ਹੈ ਉਹ ਕੱਟਿਆ ਨਹੀਂ ਜਾਂਦਾ, ਭਾਵੇਂ ਕਿ ਹਰੇਕ ਸਰੀਰ 'ਚ ਵਾਹਿਗੁਰੂ ਪਹਿਲਾਂ ਹੀ ਬੈਠਾ ਹੈ। ਤਾਂ ਆਪ ਜੀ ਹੈਰਾਨ ਹੋਵੋਗੇ, ਸ਼ਾਸਤਰਾਂ ਦੇ ਵਿੱਚ ਬੜਾ ਸੋਹਣਾ ਲਿਖਿਆ ਹੈ, ਹਰੀ ਸਿਮਰਤੀ ਹੀ ਸਰਵ ਵਿਪਦ ਵਿਭੋਕਸ਼ਣਮ। ਵਾਹਿਗੁਰੂ ਦੁੱਖ ਨਹੀਂ ਕੱਟਦਾ, ਵਾਹਿਗੁਰੂ ਦੀ ਸਿਮਰਤੀ, ਵਾਹਿਗੁਰੂ ਦਾ ਸਿਮਰਨ ਜਿਹੜਾ ਹੈ ਉਹ ਦੁੱਖ ਕੱਟਦਾ ਹੈ। ਇੱਕ ਵਿਦਵਾਨ ਨੇ ਬੜੇ ਸੋਹਣੇ ਬੋਲ ਬੋਲੇ ਨੇ, ਉਹ ਕਹਿੰਦਾ ਹੈ ਵੀ ਦੁੱਖ ਕਿੱਥੇ ਹੈ? ਉਹ ਕਹਿੰਦਾ ਧਰਤੀ 'ਚ ਦੁੱਖ ਨਹੀਂ ਹੈ। ਵੈਸੇ ਪਰਮਾਤਮਾ ਦੀ ਜਿਹੜੀ ਕੁਦਰਤ ਦੀ ਬਣਾਈ ਹੋਈ ਵਸਤੂ ਹੁੰਦੀ ਨਾ, ਉਹਦੇ ਨਾ ਦੁੱਖ ਹੀ ਹੁੰਦਾ ਨਾ ਸੁੱਖ ਹੀ ਹੁੰਦਾ। ਜਿਵੇਂ ਧਰਤੀ 'ਚ ਦੁੱਖ ਨਹੀਂ ਹੈ, ਅੱਛਾ ਪਰਿਵਾਰ 'ਚ ਵੀ ਦੁੱਖ ਨਹੀਂ ਹੈ। ਵੈਸੇ ਧਾਰਮਿਕ ਗ੍ਰੰਥਾਂ ਵਿੱਚ ਤਿੰਨ ਚੀਜ਼ਾਂ 'ਚ ਦੁੱਖ ਮੰਨਿਆ, ਇੱਕ ਮਾਇਆ 'ਚ, ਪਰ ਵਿਦਵਾਨ ਮਹਾਂਪੁਰਸ਼ ਕਹਿੰਦੇ ਨਹੀਂ, ਕਹਿੰਦੇ ਮਾਇਆ 'ਚ ਵੀ ਦੁੱਖ ਨਹੀਂ। ਪਰਿਵਾਰ 'ਚ ਦੁੱਖ ਮੰਨਿਆ ਹੈ ਧਾਰਮਿਕ ਗ੍ਰੰਥਾਂ 'ਚ, ਉਹ ਕਹਿੰਦੇ ਨਹੀਂ ਪਰਿਵਾਰ 'ਚ ਵੀ ਦੁੱਖ ਨਹੀਂ, ਕੋਈ ਟੈਨਸ਼ਨ ਲੈਣ ਵਾਲੀ ਲੋੜ ਨਹੀਂ ਹੈ। ਅੱਛਾ ਫਿਰ ਪੁੱਤ ਦੁੱਖ ਰੂਪ ਮੰਨੇ ਆ, ਪੁੱਤ ਉਹ ਤਾਂ ਦੁੱਖ ਰੂਪ ਮੰਨੇ ਆ ਵੀ ਜਿਹਨੇ ਜੰਮਣ ਤੋਂ ਪਹਿਲਾਂ ਹੀ ਇੰਨੀਆਂ ਅਰਦਾਸਾਂ ਕਰਾਈਆਂ, ਪਾਠ ਕਰਾਏ, ਪੈਦਲ ਤੁਰ ਕੇ ਪੁੰਨਿਆਂ ਦੇ ਇਸ਼ਨਾਨ, ਮੱਸਿਆ ਦੇ ਇਸ਼ਨਾਨ ਕਰਾਏ, ਉਹ ਜੰਮਣ ਤੋਂ ਬਾਅਦ ਵੀ ਕੰਨਾਂ ਨੂੰ ਹੱਥ ਹੀ ਲਵਾਊਗਾ, ਆਖੋ ਸਤਨਾਮ, ਉਹ ਤਾਂ ਦੁੱਖ ਰੂਪ ਮੰਨਦੇ ਆ ਪੁੱਤ। ਪਰ ਮਹਾਂਪੁਰਸ਼ ਕਹਿੰਦੇ ਆ ਵੀ ਨਹੀਂ, ਮਾਇਆ ਵੀ ਦੁੱਖ ਰੂਪ ਨਹੀਂ ਆ, ਪਰਿਵਾਰ ਵੀ ਦੁੱਖ ਰੂਪ ਨਹੀਂ ਆ, ਅਤੇ ਪੁੱਤਰ ਵੀ ਦੁੱਖ ਰੂਪ ਨਹੀਂ ਆ। ਅੱਛਾ ਗੁਰਬਾਣੀ ਵੀ ਕਹਿੰਦੀ ਹੈ ਦੁੱਖ ਰੂਪ ਆ, ਪੁੱਤਰ ਕਲੱਤਰ ਗ੍ਰਿਸਤ ਕਾ ਫਾਸਾ ਹੋਣ ਨਾ ਪਾਈਏ ਰਾਮ ਕੇ ਦਾਸਾ, ਗੁਰਬਾਣੀ 'ਚ ਵੀ ਲਿਖਿਆ। ਅਤੇ ਮਾਇਆ ਨੂੰ ਦੁੱਖ ਰੂਪ ਗੁਰਬਾਣੀ ਵੀ ਮੰਨਦੀ ਹੈ, ਕਿਉਂ ਪਰਮੇਸ਼ੁਰ ਨਾਲੋਂ ਲਿਵ ਤੋੜ ਦਿੰਦੀ, ਜਿਸ ਕਰਕੇ ਬੇਮੁੱਖ ਹੋਏ ਰਾਮ ਤੇ ਲੱਗਣ ਜਨਮ ਵਿਯੋਗ। ਤਾਂ ਫਿਰ ਜਵਾਬ ਕੀ ਹੋਇਆ? ਧਰਤੀ ਦੇ ਵਿੱਚ ਦੁੱਖ ਨਹੀਂ, ਦੁੱਖ ਕਦੋਂ ਧਰਤੀ 'ਚ ਪੈਦਾ ਹੁੰਦਾ? ਜਦੋਂ ਧਰਤੀ 'ਤੇ ਮੈਂ ਕਬਜ਼ਾ ਕਰਕੇ ਕਹਿੰਦਾ ਮੇਰੀ ਆ, ਜਦੋਂ ਮੋਹ ਪੈਦਾ ਹੁੰਦਾ। ਭੂਮੀਆਂ ਭੂਮ ਉੱਪਰ ਨਿਤ ਲੁੱਝੈ ਛੋੜ ਚੱਲੇ ਤ੍ਰਿਸ਼ਨਾ ਨਹੀਂ। ਪਰਿਵਾਰ 'ਚ ਦੁੱਖ ਨਹੀਂ, ਪਰ ਜਦੋਂ ਮੈਂ ਕਹਿੰਦਾ ਨਾ ਵੀ ਮੇਰਾ ਵਾ, ਤੇ ਮਹਾਰਾਜ ਨੇ ਕੀ ਆਖਿਆ ਸੀ? ਤੇਰਾ ਤੁਝਕੋ ਸੌਂਪ ਤੇ ਕਿਆ ਲਾਗੈ ਮੇਰਾ। ਮਹਾਰਾਜ ਨੇ ਕੀ ਆਖਿਆ ਸੀ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਹੇ ਤੋਂ ਕਿਆ ਹੁਆ ਜੀਵਤ ਲੱਖ ਹਜ਼ਾਰ। ਤਾਂ ਫਿਰ ਉਹ ਵਿਦਵਾਨ ਨੂੰ ਪੁੱਛਿਆ ਕਿਸੇ ਨੇ ਵੀ, ਕਹਿੰਦੇ ਦੁੱਖ ਮੈਂ ਤੇ ਮੇਰੀ 'ਚ ਹੁੰਦਾ, ਵਸਤੂ 'ਚ ਦੁੱਖ ਨਹੀਂ ਹੁੰਦਾ। ਜਿਹਨੂੰ ਗੁਰਬਾਣੀ ਕਹਿੰਦੀ ਹੈ ਵੀ ਪਰਿਵਾਰ ਦੁੱਖ ਰੂਪ ਤਾਂ ਹੈ ਜੇ ਮੋਹ ਹੈ, ਜੇ ਤਾਂ ਦੁਨਿਆਵੀ ਵਸਤੂਆਂ, ਦੁਨਿਆਵੀ ਮਾਇਆ, ਪਰਿਵਾਰ ਆਦਿਕ ਪਰਮੇਸ਼ੁਰ ਨੂੰ ਭੁਲਾ ਦੇਣ ਫਿਰ ਦੁੱਖ ਰੂਪ, ਤੇ ਜੇ ਇਹਨਾਂ ਕਰਕੇ ਵਾਹਿਗੁਰੂ ਚੇਤਾ ਆਵੇ ਵੀ ਵਾਹਿਗੁਰੂ ਤੇਰੀ ਕਿਰਪਾ ਵਾ, ਤੂੰ ਮੈਨੂੰ ਏਡਾ ਸੋਹਣਾ ਮਕਾਨ ਦਿੱਤਾ ਹੈ, ਇਹ ਵਾਹਿਗੁਰੂ ਸੋਹਣਾ ਪਰਿਵਾਰ ਦਿੱਤਾ ਹੈ, ਇਹ ਵਾਹਿਗੁਰੂ ਤੇਰੀ ਕਿਰਪਾ ਵਾ, ਤੂੰ ਮੈਨੂੰ ਮਾਇਆ ਦਿੱਤੀ ਆ, ਤਰੱਕੀ ਦਿੱਤੀ ਆ, ਨੌਕਰੀ ਦਿੱਤੀ ਆ, ਤੇ ਫਿਰ ਵਾਹਿਗੁਰੂ ਚੇਤੇ ਆਇਆ, ਫਿਰ ਇਹ ਮਾਇਆ ਨਹੀਂ ਆ, ਫਿਰ ਕੀ ਆ? ਵਾਹਿਗੁਰੂ ਦਾ ਸਿਮਰਨ। ਤੇ ਜੇ ਇਹਨਾਂ ਚੀਜ਼ਾਂ ਕਰਕੇ ਵਾਹਿਗੁਰੂ ਭੁੱਲ ਜੇ ਤਾਂ ਫਿਰ ਮਹਾਰਾਜ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਵਿਦਵਾਨ ਕਹਿੰਦੇ ਵਿਸ਼ੇ 'ਚ ਵੀ ਦੁੱਖ ਨਹੀਂ ਹੈ, ਪੰਜ ਵਿਸ਼ੇ ਮੰਨੇ ਆ ਨਾ, ਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਕਹਿੰਦੇ ਨਾ ਰੱਬ ਦੀ ਬਣਾਈ ਚੀਜ਼ ਕਿਸੇ 'ਚ ਵੀ ਦੁੱਖ ਨਹੀਂ ਹੁੰਦਾ। ਜਦੋਂ ਉਹਦੀ ਅਸੀਂ ਗਲਤ ਵਰਤੋਂ ਕਰਦੇ ਹਾਂ ਉਦੋਂ ਦੁੱਖ ਆ,
ਜਾਂ ਪੰਜ ਵਿਸ਼ੇ ਮੰਨੇ ਆ ਸ਼ਬਦ ਸਪਰਸ਼ ਰੂਪ ਰਸ ਗੰਧ ਇਹਦੇ 'ਚ ਵੀ ਦੁੱਖ ਨਹੀਂ ਸ਼ਬਦ ਆ ਨਾ ਬੋਲੋ ਮਾੜਾ ਬਾਣੀ ਪੜ੍ਹ ਲਓ ਸਪਰਸ਼ ਆ ਨਾ ਕਰੋ ਮਾੜਾ ਸੇਵਾ ਕਰ ਲਓ ਜਾ ਕੇ ਸੰਗਤ ਦੇ ਜੋੜੇ ਝਾੜ ਲਓ ਰੂਪ ਆ ਦਰਸ਼ਨ ਆ ਇੱਕ ਵਿਸ਼ਾ ਕੀ ਹੁੰਦਾ ਅੱਖਾਂ ਨਾਲ ਰੂਪ ਦੇਖਣਾ ਜਦੋਂ ਮਾੜਾ ਦੇਖੋਗੇ ਸਜ਼ਾ ਤੇ ਉਦੋਂ ਹੀ ਮਿਲੇਗੀ ਨਾ ਮਹਾਰਾਜ ਦੇ ਦਰਸ਼ਨ ਕਰ ਲਓ ਸੰਗਤ ਦੇ ਦਰਸ਼ਨ ਕਰ ਲਓ ਇਸੇ ਤਰ੍ਹਾਂ ਰਾਸ ਹੈ ਮਾੜਾ ਨਾ ਗ੍ਰਹਿਣ ਕਰੋ ਤਾਂ ਜਿਹੜਾ ਕਾਮ ਕ੍ਰੋਧ ਵੀ ਆ ਉਹ ਕਹਿੰਦੇ ਇਹਦੇ 'ਚ ਵੀ ਦੁੱਖ ਨਹੀਂ ਹੈ ਕਾਮ ਇੱਛਾ ਵਾ ਵਾਹਿਗੁਰੂ ਨੂੰ ਮਿਲਦੀ ਪੈਦਾ ਕਰਨੀ ਚਾਹੀਦੀ ਹੈ ਕ੍ਰੋਧ ਆਪਣੇ ਔਗਣਾਂ ਤੇ ਕਰਨਾ ਚਾਹੀਦਾ ਆਪਣੇ ਸੁਭਾਅ ਤੇ ਕਰਨਾ ਚਾਹੀਦਾ ਹੈ ਲੋਭ ਵਾਹਿਗੁਰੂ ਦੇ ਸਿਮਰਨ ਦਾ ਬਾਣੀ ਪੜ੍ਹਨ ਦਾ ਕਰਨਾ ਚਾਹੀਦਾ ਹੈ ਮੋਹ ਸਤ ਸੰਗਤ ਨਾਲ ਕਰਨਾ ਚਾਹੀਦਾ ਸਿੱਖਾਂ ਦੀ ਗੁਰਸਿੱਖਾਂ ਦੀ ਸੇਵਾ ਨਾਲ ਮੋਹ ਪਾ ਕੇ ਰੱਖਣਾ ਚਾਹੀਦਾ ਵਿਦਵਾਨ ਤੇ ਇੱਥੋਂ ਤੱਕ ਕਹਿੰਦੇ ਕਹਿੰਦੇ ਹਉਮੈ 'ਚ ਵੀ ਦੁੱਖ ਨਹੀਂ ਆ ਤੇ ਤੁਸੀਂ ਕਹੋਗੇ ਵੀ ਆਹ ਤੇ ਗੱਲ ਗਲਤ ਆ ਕਿਉਂ ਗੁਰਬਾਣੀ ਕਹਿੰਦੀ ਹਉਮੈ ਦੀਰਘ ਰੋਗ ਹੈ ਜਾਂ ਫਿਰ ਹਉਮੈ 'ਚ ਆਇਆ ਹਉਮੈ 'ਚ ਗਿਆ ਹਉਮੈ 'ਚ ਜੰਮਿਆ ਹਉਮੈ 'ਚ ਮੂਆ ਤਾਂ ਕਹਿੰਦੇ ਸ਼ੁੱਧ ਹਉਮੈ 'ਚ ਵੀ ਦੁੱਖ ਨਹੀਂ ਹੈ ਜਿਵੇਂ ਕਿਸੇ ਨੇ ਡਾਕਟਰ ਨੂੰ ਪੁੱਛਿਆ ਤੂੰ ਡਾਕਟਰੀ ਕਿਉਂ ਕਰਦਾ ਕਹਿੰਦਾ ਮੈਂ ਡਾਕਟਰ ਹਾਂ ਹੋਰ ਕੀ ਕਰਾਂ ਕਿਸੇ ਨੇ ਕਿਸੇ ਨੂੰ ਪੁੱਛਿਆ ਤੂੰ ਵਪਾਰ ਕਿਉਂ ਕਰਦਾ ਕਹਿੰਦਾ ਮੈਂ ਵਪਾਰੀ ਹਾਂ ਹੋਰ ਕੀ ਕਰਾਂ ਆਹ ਦਿੱਲੀ ਜਿੰਨੇ ਸਾਡੇ ਭਰਾ ਬੈਠੇ ਨੇ ਇਹਨਾਂ ਨੂੰ ਪੁੱਛਿਆ ਤੁਸੀਂ ਦਿੱਲੀ ਕੀ ਕਰਦੇ ਬੈਠੇ ਉਹ ਕਹਿੰਦੇ ਅਸੀਂ ਜ਼ਿਮੀਂਦਾਰ ਹਾਂ ਹੋਰ ਕੀ ਕਰੀਏ ਫਿਰ ਤਾਂ ਜਦੋਂ ਇਹ ਜਿਹੜੀ ਪ੍ਰਕਿਰਤਿਕ ਹਉਮੈ ਹੁੰਦੀ ਹੈ ਨਾ ਵੀ ਮੈਂ ਸਿੱਖ ਹਾਂ ਇਹਦੇ 'ਚ ਵੀ ਦੁੱਖ ਨਹੀਂ ਹੁੰਦਾ ਭਾਈ ਤਾਰੂ ਸਿੰਘ ਜੀ ਨੂੰ ਕਿਸੇ ਨੇ ਜਦੋਂ ਉਹਨਾਂ ਨੇ ਆਖਿਆ ਤੁਹਾਡੇ ਕੇਸ ਕੱਟਣੇ ਕਹਿੰਦੇ ਮੈਂ ਕਿਉਂ ਕਟਾਵਾਂ ਮੈਂ ਤੇ ਸਿੱਖ ਹਾਂ ਆ ਜਿੰਨੇ ਸਾਡੇ ਭੈਣ ਭਰਾ ਕੇਸ ਕਟਾਉਂਦੇ ਆ ਨਾ ਇਹਨਾਂ ਨੂੰ ਅਜੇ ਇੰਨਾ ਹੀ ਨਹੀਂ ਪਤਾ ਵੀ ਅਸੀਂ ਸਿੱਖ ਹਾਂ ਇਹ ਜੰਮੇ ਸਿੱਖਾਂ ਘਰ ਤਾਂ ਜਿਹੜੀ ਪ੍ਰਕਿਰਤਿਕ ਹਉਮੈ ਹੁੰਦੀ ਨਾ ਸ਼ੁੱਧ ਹਉਮੈ ਹੁੰਦੀ ਇਹਦੇ 'ਚ ਦੁੱਖ ਨਹੀਂ ਹੁੰਦਾ ਮਾੜੀ ਹਉਮੈ 'ਚ ਦੁੱਖ ਹੁੰਦਾ ਜਿਹਨੂੰ ਮਹਾਰਾਜ ਕਹਿੰਦੇ ਹਉਮੈ 'ਚ ਆਇਆ ਹਉਮੈ 'ਚ ਗਿਆ ਹਉਮੈ 'ਚ ਜੰਮਿਆ ਹਉਮੈ 'ਚ ਹੋਗਾ ਪਰਸੋਂ ਦੀ ਗੱਲ ਹੈ ਇੱਕ ਸੱਜਣ ਮਿਲੇ ਬੜੇ ਗੁਰਮੁਖ ਨੇ ਬੜੀ ਕਿਰਪਾ ਮਹਾਰਾਜ ਦੀ ਉਹਨਾਂ ਤੇ ਉਹ ਕਹਿੰਦੇ ਜਵਾਨੀ ਵੇਲੇ ਮੈਂ ਸਿਰ ਮੂੰਹ ਮਨਾਇਆ ਹੁੰਦਾ ਸੀ ਤੇ ਇੱਕ ਦਿਨ ਪ੍ਰਚਾਰ ਸੁਣਿਆ ਵੀ ਅਸੀਂ ਸਿੱਖ ਹਾਂ ਤੇ ਜਿਹਨੂੰ ਇੰਨਾ ਹੀ ਪਤਾ ਲੱਗ ਗਿਆ ਨਾ ਵੀ ਅਸੀਂ ਸਿੱਖ ਹਾਂ ਉਹ ਕੇਸ ਨਹੀਂ ਕੱਟੂਗਾ ਅੰਮ੍ਰਿਤ ਛਕਣਾ ਤੇ ਦੂਰ ਦੀ ਗੱਲ ਬਾਣੀ ਪੜ੍ਹਨੀ ਤੇ ਬਹੁਤ ਭਾਗਾਂ ਵਾਲੀ ਗੱਲ ਹੈ ਅਜੇ ਸਾਡੇ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਸਾਡੀਆਂ ਲੜਕੀਆਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਸਿੱਖ ਹਾਂ ਉਹ ਕਹਿੰਦਾ ਵੀ ਪ੍ਰਚਾਰ ਸੁਣਿਆ ਵੀ ਕੇਸ ਮਹਾਰਾਜ ਦੀ ਮੋਹਰ ਨੇ ਤੇ ਕੱਟਣੇ ਨਹੀਂ ਚਾਹੀਦੇ ਗੁਰੂ ਸਾਹਿਬ ਦੀ ਨਾਰਾਜ਼ਗੀ ਹੁੰਦੀ ਹੈ ਤਾਂ ਕਹਿੰਦਾ ਫਿਰ ਜਵਾਨੀ ਵੇਲੇ ਕਿਹੋ ਜਿਹੇ ਕੰਮ ਕਰੀਦੇ ਬੱਸ 'ਚ ਚੜਿਆ ਤੇ ਬੱਸ 'ਚ ਗੀਤ ਲੱਗਾ ਸੀ ਜਦੋਂ ਕਿਸੇ ਦੇ ਭਾਗ ਜਾਗਣੇ ਹੁੰਦੇ ਮਾਫ਼ੀ ਮੰਗਾਂ ਆਪ ਜੀ ਤੋਂ ਕਿਉਂ ਤੁਸੀਂ ਬਾਣੀ ਪੜ੍ਹਨੀ ਆ ਵਿਚਾਰਨੀ ਕਈ ਵਾਰੀ ਇਹੋ ਜਿਹੀ ਉਦਾਹਰਣ ਗਲਤ ਵੀ ਪੈ ਜਾਂਦੀ ਹੈ ਗੀਤ ਲੱਗਾ ਸੀ ਵੀ ਕੱਚੀ ਆ ਪਤਾ ਨਹੀਂ ਗਾਨੀ ਮਿੱਤਰਾਂ ਦੀ ਟੁੱਟ ਗਈ ਨੀਂਦ ਨਾ ਆਈ ਏਦਾਂ ਕੁਛ ਲੱਗਾ ਸੀ ਤਾਂ ਕਹਿੰਦੇ ਉਹ ਸੱਜਣ ਗੁਰਮੁਖ ਪਿਆਰੇ ਕਹਿੰਦੇ ਮੇਰੇ ਮਨ 'ਚ ਵਿਚਾਰ ਆਈ 2 ਰੁਪਈਆਂ ਦੀ ਗਾਨੀ ਆ ਉੱਥੋਂ ਮੇਲੇ ਤੋਂ ਲੈ ਲਾ ਜਾ ਕੇ ਇਹ 'ਚ ਕਿੱਡੀ ਕੁ ਗੱਲ ਆ ਬਈ ਨੀਂਦ ਨਹੀਂ ਆਈ ਹੱਦ 5 ਦੀ ਆ ਜੂਗੀ ਨਾਲੇ ਟੋਟੀ ਗਈ ਸੀ ਦੁਬਾਰਾ ਧਾਗਾ ਪਾਲਾ ਇਹ ਕਿੱਡੀ ਗੱਲ ਆ ਕਿਤੇ ਪਰ ਕਹਿੰਦਾ ਮੇਰੇ ਮਨ 'ਚ ਆਈ ਵੀ 2 ਰੁਪਈਆਂ ਦੀ ਗਾਨੀ ਟੁੱਟ ਗਈ ਮਿੱਤਰ ਪਿਆਰੇ ਦੀ ਤੇ ਨੀਂਦ ਨਹੀਂ ਆਈ ਤੇ ਜਦੋਂ ਤੂੰ ਸਿਰ ਮਨਾ ਕੇ ਕੱਲੇ ਕੇਸ ਜਿਹੜੇ ਨੇ ਉਹ ਗਾਨੀ ਦੇ ਮਣਕੇ ਤੇ ਕਮਰੇ 'ਚ ਹੀ ਸੀ ਨਾ ਤੇ ਇਹ ਕੇਸ ਨਾਲੀਆਂ 'ਚ ਸੁੱਟਦਾ ਫਿਰ ਕਿੱਦਾਂ ਨੀਂਦ ਆ ਜਾਂਦੀ ਫਿਰ ਕਿੱਦਾਂ ਤੈਨੂੰ ਨੀਂਦ ਆਉਂਦੀ ਰਹੀ ਮੰਜੇ ਤਾਂ ਬਸ ਕਹਿੰਦਾ ਜ਼ਿੰਦਗੀ ਬਦਲ ਗਈ ਉਹਦੇ ਬਾਅਦ ਕਹਿੰਦਾ ਉਹ ਰਾਤ ਗਈ ਆਪਾਂ ਨੇ ਕੈਂਚੀ ਲਾਈ ਅੰਮ੍ਰਿਤ ਛਕ ਲਿਆ ਤਾਂ ਜਦੋਂ ਇਹ ਵੀ ਭਾਵਨਾ ਪੈਦਾ ਹੋ ਜਾਏ ਨਾ ਵੀ ਮੈਂ ਸਿੱਖ ਹਾਂ
ਇਹ ਪ੍ਰਕਿਰਤਿਕ ਹੋਮੇ 'ਚ ਵੀ ਦੁੱਖ ਨਹੀਂ ਮੰਨਿਆ ਗਿਆ, ਮਲੀਨ ਹੋਮੇ ਦੇ ਵਿੱਚ ਦੁੱਖ ਮੰਨਿਆ ਗਿਆ ਹੈ। ਤਾਂ ਦੁੱਖ ਕਿੱਥੇ ਆ? ਉਹ ਕਹਿੰਦੇ ਦੁੱਖ ਆ ਅਵਿਦਿਆ 'ਚ, ਜਿਹਨੂੰ ਵਿਦਵਾਨ ਕਹਿੰਦੇ ਅਗਿਆਨਤਾ, ਤੇ ਜਿਹਨੂੰ ਪੰਜਾਬੀ 'ਚ ਕਹੀਦਾ ਬੇਸਮਝੀ, ਤੇ ਜਿਹਨੂੰ ਗੁਰਬਾਣੀ ਕਹਿੰਦੀ ਜਿਤਨੇ ਨਰਕ ਸੇ ਮਨਮੁਖ ਭੋਗੇ ਗੁਰਮੁਖ ਲੇਪਨਾ ਮਾਸਾ ਹੈ। ਮਨਮੁਖਤਾ 'ਚ ਦੁੱਖ ਹੈ, ਮੈਨੂੰ ਬੇਸਮਝੀ। ਸਰੀਰ ਤਾਂ ਰੱਬ ਦਾ ਸੀ ਪਰ ਬੇਸਮਝੀ ਕੀ ਆ? ਮੈਂ ਸਮਝਦਾ ਮੇਰਾ, ਹਾਲਾਂਕਿ ਮੇਰੇ ਹੱਥ 'ਚ ਹੈ ਨਹੀਂ ਆ। ਪਹਿਲਾਂ ਬਚਪਨ ਸੀ, ਫਿਰ ਜਵਾਨੀ 'ਚ ਮੈਂ ਚੰਗਾ ਜ਼ੋਰ ਜ਼ਾਰ ਲਾਉਣਾ ਵੀ ਜਵਾਨੀ ਨਾ ਲੰਘੇ, ਪਰ ਬਦੋ ਬਦੀ ਲੰਘੀ ਜਾ ਰਹੀ, ਮੇਰੇ ਹੱਥ 'ਚ ਹੈ ਨਹੀਂ। ਤਾਂ ਸਭ ਕੁਝ ਵਾਹਿਗੁਰੂ ਦਾ ਸੀ ਤੇ ਮੈਂ ਬੇਸਮਝੀ ਕੀਤੀ ਵੀ ਮੇਰਾ ਵਾ। ਹੁਣ ਜੇ ਮੇਰਾ ਵਾ ਤੇ ਮੈਨੂੰ ਦੁੱਖ ਇਹਦਾ ਉਠਾਉਣਾ ਪੈਂਦਾ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਰ ਰੋਜ਼ ਬੜੇ ਪ੍ਰੇਮ ਦੇ ਨਾਲ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਬਹਿ ਕੇ ਵੇਖੋ ਕਿੱਡੇ ਵੱਡੇ ਭਾਗ ਨੇ, ਕਿੰਨੇ ਸਿੰਘ ਸ਼ਹੀਦ ਹੋਏ ਨੇ, ਉਹ ਵੀ ਵਿੱਚ ਆਉਂਦੇ ਹੋਣਗੇ, ਤੁਹਾਡੇ ਦਰਸ਼ਨ ਕਰਦੇ ਹੋਣਗੇ, ਭਾਵੇਂ ਕਿ ਆਪਾਂ ਨੂੰ ਉਹ ਪਤਾ ਨਹੀਂ ਲੱਗਦਾ, ਪਰ ਜਿੱਡਾ ਪਵਿੱਤਰ ਸ਼੍ਰੀ ਸਥਾਨ ਹੈ, ਇੱਛਾਵਾਂ ਮਨੋਰਥ ਕਾਮਨਾ ਤਾਂ ਹੀ ਪੂਰਨ ਹੁੰਦੀਆਂ ਨਾ ਜੇ ਪਵਿੱਤਰ ਰੂਹਾਂ ਵੀ ਇੱਥੇ ਵਸਦੀਆਂ ਹੋਣ। ਤਾਂ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸੋ ਆਓ ਬੜੇ ਪ੍ਰੇਮ ਦੇ ਨਾਲ ਗਿਆਨੀ ਜੀ ਪਾਸੋ ਸੁਖਮਣੀ ਸਾਹਿਬ ਦੀ ਸੰਥਿਆ ਲਈਏ। ਪਰਮਾਤਮਾ ਦੁੱਖ ਨਹੀਂ ਕੱਟਦਾ, ਸੁਖਮਣੀ ਸਾਹਿਬ ਸਾਨੂੰ ਕੀ ਸਮਝਾਉਂਦਾ? ਪਰਮਾਤਮਾ ਦਾ ਸਿਮਰਨ ਦੁੱਖ ਕੱਟਦਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।